ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਖੇਤੀ ਆਰਡੀਨੈਂਸ ਬਿੱਲਾਂ ਦੇ ਖਿਲਾਫ ਕਾਂਗਰਸ ਵੱਲੋਂ ਬੱਸੀ ਪਠਾਣਾ 'ਚ ਦਿੱਤੇ ਧਰਨੇ 'ਚ ਪੰਜਾਬ ਪ੍ਰਦੇਸ਼ ਕਾਂਗਰਸ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਸ਼ਮੂਲੀਅਤ ਕਰਕੇ ਮੋਦੀ ਸਰਕਾਰ ਅਤੇ ਅਕਾਲੀ ਦਲ 'ਤੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਅਕਾਲੀ ਦਲ ਬੀਜੇਪੀ ਲਈ ਏਜੰਟ ਵਜੋਂ ਕੰਮ ਕਰਕੇ ਕਿਸਾਨਾਂ ਨੂੰ ਗੁੰਮਰਾਹ ਕਰ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਦੇਸ਼ ਦੀਆਂ 21 ਕਿਸਾਨ ਜਥੇਬੰਦੀਆਂ ਇਹਨਾਂ ਆਰਡੀਨੈਂਸਾਂ ਨੂੰ ਰੱਦ ਕਰਵਾਉਣ ਲਈ ਇੱਕ ਮੰਚ 'ਤੇ ਖੜੀਆਂ ਹਨ। ਇਸ ਲਈ ਬੀਜੇਪੀ ਨੇ ਕਿਸਾਨਾਂ ਨੂੰ ਗੁੰਮਰਾਹ ਕਰਨ ਲਈ ਅਕਾਲੀ ਦਲ ਨੂੰ ਮੋਹਰਾ ਬਣਾ ਕੇ ਉਸ ਨੂੰ ਮੁੜ ਤੋਂ ਵਜ਼ੀਰੀ ਦੇਣ ਦਾ ਲਾਲਚ ਦਿੱਤਾ ਹੈ। ਇਸ ਲਈ ਅਕਾਲੀ ਦਲ ਤੋਂ ਕੋਰੋਨਾ ਵਾਇਰਸ ਦੀ ਸਮਾਜਿਕ ਦੂਰੀ ਬਣਾ ਕੇ ਰੱਖਣ ਦੀ ਜ਼ਰੂਰਤ ਹੈ। ਇਕੱਲੇ ਹਰੇਕ ਹਲਕੇ 'ਚ ਨਹੀਂ ਹੈ, ਸਾਡੀ ਕੋਸ਼ਿਸ਼ ਹੈ ਹਰੇਕ ਪਿੰਡ 'ਚ ਲੋਕਾਂ ਨੂੰ ਜਾਣੂ ਕਰਵਾਇਆ ਜਾਵੇ, ਕਿਸਾਨਾਂ ਨੂੰ ਜਾਣੂ ਕਰਵਾਇਆ ਜਾਵੇ। ਆਹ ਕਾਲਾ ਕਾਨੂੰਨ ਕਿਸ ਤਰ੍ਹਾਂ ਹੌਲੀ ਹੌਲੀ ਕਰਕੇ, ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀ ਕਿ ਇਹਨਾਂ ਨੇ ਝਟਕਾ ਨਹੀਂ ਕਰਨਾ, ਹਲਾਲ ਕਰ ਕਰਕੇ ਮਾਰਨਗੇ, ਹੌਲੀ ਹੌਲੀ ਕਰਕੇ ਆਹਿਸਤਾ ਕਰਕੇ ਮਾਰਨਗੇ ਕਿਸਾਨ ਨੂੰ। ਇਹਦੇ ਵਾਸਤੇ ਲੋਕਾਂ ਨੂੰ ਜਾਗਰੂਕ ਕਰਨਾ ਬੜਾ ਜ਼ਰੂਰੀ ਹੈ ਦੋਨਾਂ ਪੱਖਾਂ ਤੋਂ। ਇਹਨਾਂ ਨੇ ਤਾਂ ਆਪਣੀ ਨੀਅਤ ਜਿਹੜੀ ਹੈ ਸਾਹਮਣੇ ਖੋਲ੍ਹਤੀ, ਬੀਜੇਪੀ ਨੇ ਵੀ ਅਸੀਂ ਕਿਸਾਨਾਂ ਨੂੰ ਮਾਰਨਾ ਹੈ, ਪਰ ਜਿਹੜੇ ਘਰ ਦੇ ਅੰਦਰ ਜਸੂਸ ਹੁਣ ਭੇਜੇ ਹੈ, ਜਿਹੜੇ ਬੀਜੇਪੀ ਦੇ ਏਜੰਟ ਬਣ ਕੇ ਇੱਥੇ ਅਕਾਲੀ ਦਲ ਦੀ ਲੀਡਰਸ਼ਿਪ ਆਈ ਹੈ, ਉਹਨਾਂ ਤੋਂ ਵੀ ਬਚਣਾ ਪਊਗਾ। ਕਿਉਂਕਿ ਹੁਣ ਮੋਦੀ ਸਾਹਿਬ ਦੇ ਸਾਹਮਣੇ ਅਗਰ ਕੋਈ ਸਭ ਤੋਂ ਵੱਡੀ ਚੁਣੌਤੀ ਉਹ ਪੰਜਾਬ ਦੇ ਕਿਸਾਨ ਦੀ ਹੈ, ਕਿਸਾਨ ਲਾਮਬੰਦ ਹੋਇਆ ਖੜ੍ਹਾ ਸਾਰੀ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, 30 ਕਿਸਾਨ ਜਥੇਬੰਦੀਆਂ ਇੱਕ ਮੰਚ 'ਤੇ ਖੜੀਆਂ। ਹੁਣ ਮੋਦੀ ਸਾਹਿਬ ਦਾ ਪ੍ਰਯਾਸ ਹੈ ਵੀ ਉਹਨਾਂ ਨੂੰ ਖੇਰੂ ਖੇਰੂ ਕੀਤਾ ਜਾਵੇ, ਉਹਦੇ ਵਾਸਤੇ ਉਹਨਾਂ ਨੇ ਆਪਣੇ ਏਜੰਟ ਜਿਹੜੇ ਆ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਉਹਨਾਂ ਨੂੰ ਇੱਥੇ ਅੱਜ ਜੁੰਮੇ ਲਾਇਆ ਵੀ ਜੇ ਤੁਹਾਨੂੰ ਵਾਪਸ ਕੁਰਸੀ ਚਾਹੀਦੀ ਹੈ ਤਾਂ ਉੱਥੇ ਸਾਰਾ ਕੰਮ ਕਰਕੇ ਆਓ, ਇਹ ਜੜਾਂ 'ਚ ਬੈਠਣਗੇ। ਮੈਂ ਬੇਨਤੀ ਕੀਤੀ ਹੈ ਕਿਸਾਨ ਜਥੇਬੰਦੀਆਂ ਨੂੰ ਅੱਜ ਇਸ ਪਬਲਿਕ ਮੀਟਿੰਗ ਦੇ ਅੰਦਰ ਆਹ ਕਹਿ ਕੇ ਵੀ ਜਿਸ ਤਰ੍ਹਾਂ ਸੋਸ਼ਲ ਡਿਸਟੈਂਸਿੰਗ ਕਰੋਨਾ ਤੋਂ ਦੂਰ ਰਹਿਣ ਵਾਸਤੇ ਆਪਾਂ ਕਰਦੇ ਹਾਂ, ਉਸੇ ਤਰ੍ਹਾਂ ਹੀ ਇਹਨਾਂ ਤੋਂ ਡਬਲ ਡਿਸਟੈਂਸਿੰਗ ਕਰਕੇ ਅਕਾਲੀ ਦਲ ਦੇ ਲੀਡਰਾਂ ਤੋਂ ਜੇ ਅਕਾਲੀ ਆਪਣੇ ਕਿਸਾਨ ਜਥੇਬੰਦੀਆਂ ਰਹਿਣਗੀਆਂ ਤਾਂ ਇਕਜੁੱਟਤਾ ਬਣੀ ਰਹੂਗੀ। ਸੰਘਰਸ਼ ਜਿਹੜਾ ਸਾਡਾ ਐਨ ਸਿਰੇ 'ਤੇ ਚਰਮ ਸੀਮਾ 'ਤੇ ਲੈ ਕੇ ਜਾਵਾਂਗੇ, ਅਤੇ ਜਿਸ ਤਰ੍ਹਾਂ ਅਕਾਲੀ ਦਲ ਦੀਆਂ ਅੱਖਾਂ ਖੋਲ੍ਹੀਆਂ ਉਸੇ ਤਰ੍ਹਾਂ ਬੀਜੇਪੀ ਦੀ ਅੱਖਾਂ ਵੀ ਅਸੀਂ ਖੋਲ੍ਹ। ਜਾਖੜ ਸਾਹਿਬ, ਪੂਰੇ ਪੰਜਾਬ ਦੇ ਵਿੱਚ ਪਾਰਟੀਆਂ ਇਕਜੁੱਟ ਹੋ ਗਈਆਂ ਕਿਸਾਨਾਂ ਦੇ ਹੱਕ 'ਚ ਖੜ੍ਹੇ ਕੀ ਅੱਗੇ, ਪਰ ਫਿਰ ਵੀ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਕਿ ਲੋਕ ਸਭਾ ਦੇ ਵਿੱਚ ਵੀ ਇਹਨਾਂ ਨੇ ਗੱਲ ਕਰ ਦਿੱਤਾ ਜੀ। ਅਹੰਕਾਰ ਸਾਹਿਬ, ਹਾਂਜੀ, ਅਹੰਕਾਰ ਮਾੜਾ ਹੀ ਮਾੜਾ ਹੈ, ਪਰ ਇੰਨਾ ਅਹੰਕਾਰ ਮੈਂ ਸਮਝਦਾ ਵੀ ਆ ਹਿੰਦੁਸਤਾਨ ਵਾਸਤੇ ਅਤੇ ਖਾਸ ਤੌਰ 'ਤੇ ਕਿਸਾਨਾਂ ਵਾਸਤੇ ਬਹੁਤ ਹੀ ਮਾੜੇ ਜਿਹੜੇ ਸ਼ਗਨ ਹੋ ਰਹੇ ਹੈ। ਅਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨ, ਇੱਥੇ ਤਾਂ ਕਹਿੰਦੇ ਸੀ ਅੱਛੇ ਦਿਨ, ਆਹ ਹੁਣ ਫਾਕੇ ਪੈਣਗੇ ਇੱਥੇ, ਅਤੇ ਕਿਸਾਨ ਰੁਲੂਗਾ ਇੱਥੇ, ਹਿੰਦੁਸਤਾਨ ਦੇ ਅੰਦਰ ਕਿਸੇ ਨੂੰ ਰਹਿਣ ਦੀ ਕੋਈ ਇਜਾਜ਼ਤ ਮਿਲੂਗੀ ਤਾਂ ਵੱਡੇ ਸਾਹੂਕਾਰਾਂ ਨੂੰ ਹੋਊਗੀ, ਕਿਸਾਨ ਨੂੰ ਰੋਲ ਦੇਣਗੇ, ਗਰੀਬ ਨੂੰ ਰੋਲ ਦੇਣਗੇ। ਥੈਂਕ ਯੂ।